ਪੰਜਾਬੀ ਇੱਕ ਤੇ ਜਾਂ ਲਿਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ, ਮਾਨ ਸਰਕਾਰ ਸਾਬਕਾ ਕਾਂਗਰਸੀ ਮੰਤਰੀਆਂ ਵੱਲੋਂ ਕੀਤੇ ਗਏ ਘਪਲਿਆਂ ਨੂੰ ਲੈ ਕੇ ਐਕਸ਼ਨ ਮੋਡ ਵਿੱਚ ਹੈ। ਸਾਧੂ ਸਿੰਘ ਧਰਮਸੋਤ, ਸੰਗਤ ਸਿੰਘ ਗਿਲਜੀਆ ਤੋਂ ਬਾਅਦ ਹੁਣ ਤ੍ਰਿਪਤ ਬਾਜਵਾ ਵੀ ਜਾਂਚ ਦੇ ਘੇਰੇ ਵਿੱਚ ਆ ਗਏ ਹਨ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ 28 ਕਰੋੜ ਦੇ ਘਪਲੇ ਦਾ ਦੋਸ਼ ਲਗਾਏ ਹਨ। ਧਾਲੀਵਾਲ ਨੇ GT ਰੋਡ ਤੇ ਵੇਚੀ ਗਈ ਪੰਚਾਇਤੀ ਜ਼ਮੀਨ ਦੇ ਮਾਮਲੇ ਵਿੱਚ ਜਾਂਚ ਸ਼ੁਰੂ ਕਰਵਾ ਦਿੱਤੀ ਹੈ। ਇਹ ਉਹੀ ਜ਼ਮੀਨ ਹੈ ਜਿਸ ਨੂੰ ਲੈ ਕੇ ਬੀਤੇ ਹਫ਼ਤੇ ਮੰਤਰੀ ਧਾਲੀਵਾਲ ਤੇ ਹੀ ਦੋਸ਼ ਲਾਏ ਜਾ ਰਹੇ ਸਨ। ਮਾਨ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਗਏ ਸਨ, ਜਿਨ੍ਹਾਂ ਨੂੰ ਹੌਲੀ ਹੌਲੀ ਮੁੱਖ ਮੰਤਰੀ ਮਾਨ ਵੱਲੋਂ ਪੂਰਾ ਕੀਤਾ ਜਾ ਰਿਹਾ ਤੇ ਲੋਕ ਪੱਖੀ ਫੈਸਲੇ ਲਏ ਜਾ ਰਹੇ ਹਨ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਵਿੱਚ ਮਾਫੀਆ ਰਾਜ ਨੂੰ ਖਤਮ ਕਰਨ ਦਾ ਵਾਅਦਾ ਵੀ ਲੋਕਾਂ ਨਾਲ ਕੀਤਾ ਗਿਆ ਸੀ। ਇਸੇ ਤਹਿਤ ਐਕਸ਼ਨ ਲੈਂਦਿਆਂ ਸੀਐਮ ਭਗਵੰਤ ਮਾਨ ਨੇ ਵੱਡਾ ਬਿਆਨ ਦਿੱਤਾ ਹੈ। ਸੀਐਮ ਮਾਨ ਨੇ ਟਵੀਟ ਕਰਦਿਆਂ ਕਿਹਾ ਕਿ ਹੁਣ ਰਸੂਖਦਾਰਾਂ ਤੇ ਰਾਜਨੀਤਿਕ ਲੋਕਾਂ ਦੇ ਰਿਸ਼ਤੇਦਾਰਾਂ ਜੋ ਕਿ ਜਾਲੀ ਡਿਗਰੀ ਨਾਲ ਸਰਕਾਰੀ ਨੌਕਰੀਆਂ ਲੈ ਕੇ ਬੈਠੇ ਹਨ, ਹੁਣ ਉਹਨਾਂ ਤੇ ਸਖ਼ਤ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਹੀ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਇੱਕ ਇੱਕ ਪੈਸੇ ਦਾ ਹਿਸਾਬ ਲੋਕਾਂ ਸਾਹਮਣੇ ਰੱਖਿਆ ਜਾਵੇਗਾ। ਆਪ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪੰਜਾਬ ਦੌਰੇ ਤੇ ਆ ਰਹੇ ਹਨ। ਮਿਲੀ ਜਾਣਕਾਰੀ ਮੁਤਾਬਿਕ ਕੇਜਰੀਵਾਲ 15 ਜੂਨ ਨੂੰ ਜਲੰਧਰ ਆਉਣਗੇ ਤੇ ਪੰਜਾਬ ਤੋਂ ਦਿੱਲੀ ਹਵਾਈ ਅੱਡੇ ਲਈ ਬੱਸ ਸੇਵਾ ਸ਼ੁਰੂ ਕਰਨਗੇ। ਮੁੱਖ ਮੰਤਰੀ ਮਾਨ ਤੇ ਕੇਜਰੀਵਾਲ ਬੱਸਾਂ ਨੂੰ ਰਵਾਨਾ ਕਰਨਗੇ। ਦੱਸ ਦਈਏ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ। 15 ਜੂਨ ਤੋਂ ਸਰਕਾਰੀ ਬੋਲਵੋ ਬੱਸਾਂ ਦਿੱਲੀ ਏਅਰਪੋਰਟ ਆਉਣ ਜਾਣ ਲਈ ਸ਼ੁਰੂ ਹੋਣਗੀਆਂ। ਇਹਨਾਂ ਬੱਸਾਂ ਦਾ ਕਿਰਾਇਆ ਪ੍ਰਾਈਵੇਟ ਬੱਸਾਂ ਤੋਂ ਅੱਧੇ ਨਾਲੋਂ ਵੀ ਘੱਟ ਹੋਵੇਗਾ ਤੇ ਸਹੂਲਤਾਂ ਪ੍ਰਾਈਵੇਟ ਬੱਸਾਂ ਨਾਲੋਂ ਵੀ ਵੱਧ ਹੋਣਗੀਆਂ। 15 ਤੋਂ 26 ਜੂਨ ਤੱਕ ਪੂਰੇ ਪੰਜਾਬ ਵਿੱਚ ਗ੍ਰਾਮ ਸਭਾਵਾਂ ਹੋਣਗੀਆਂ। ਇਸ ਦੇ ਨਾਲ ਹੀ ਹਰੇਕ ਪਿੰਡ ਦੇ ਵਿਕਾਸ ਲਈ ਗ੍ਰਾਮ ਸਭਾਵਾਂ 'ਚ ਭਾਈਵਾਲ ਪਿੰਡ ਦੇ ਲੋਕ ਹੋਣਗੇ। ਇਸ ਤੋਂ ਪਹਿਲਾਂ ਅੱਜ ਤੋਂ 14 ਜੂਨ ਤੱਕ 3 ਡਿਵੀਜ਼ਨਾਂ ਜਲੰਧਰ, ਫਿਰੋਜ਼ਪੁਰ ਤੇ ਪਟਿਆਲਾ ਡਿਵੀਜ਼ਨਾਂ ਵਿੱਚ ਸਭਾਵਾਂ ਹੋਣਗੀਆਂ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ 5 ਸਾਲ ਬਾਅਦ ਲੋਕ ਜਿੱਥੇ ਚਾਹੇ ਮਰਜ਼ੀ ਵੋਟ ਪਾਉਣ, ਪਰ ਇਹ 5 ਸਾਲ ਪਿੰਡਾਂ ਦਾ ਵਿਕਾਸ ਕਰ ਲਓ ਤੇ ਸਰਕਾਰ ਦਾ ਸਾਥ ਦਿਓ। ਦੇਸ਼ ਨੂੰ ਲੁੱਟਣ ਲਈ ਕਾਂਗਰਸ ਅਤੇ ਭਾਜਪਾ ਦੇ ਵਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅੰਗਰੇਜ਼ਾਂ ਨੇ ਭਾਰਤ ਨੂੰ 200 ਸਾਲ ਗੁਲਾਮ ਬਣਾਇਆ, ਪਰ ਆਜ਼ਾਦੀ ਤੋਂ ਬਾਅਦ ਕਾਂਗਰਸ ਅਤੇ ਭਾਜਪਾ ਨੇ ਸਾਨੂੰ ਵਾਰੋ ਵਾਰੀ 5 ਸਾਲ ਲਈ ਗੁਲਾਮੀ ਵਿੱਚ ਰੱਖਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕਾਂਗਰਸ ਅਤੇ ਭਾਜਪਾ ਨੇ ਲੋਕਾਂ ਦਾ ਪੈਸਾ ਲੁੱਟਣ ਲਈ ਇੱਕ ਦੂਜੇ ਨਾਲ ਦੋਸਤਾਨਾ ਮੈਚ ਖੇਡਿਆ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਵਾਂਗ ਇਹਨਾਂ ਪਾਰਟੀਆਂ ਨੇ ਵੀ ਲੋਕਾਂ ਦੇ ਹੱਕਾਂ ਦੇ ਡਾਕਾ ਮਾਰਿਆ ਹੈ, ਪਰ ਲੋਕਾਂ ਕੋਲ ਉਹਨਾਂ ਨੂੰ ਵਾਰ ਵਾਰ ਚੁਣਨ ਤੋਂ ਇਲਾਵਾ ਹੋਰ ਕੋਈ ਚਾਰਾ ਵੀ ਨਹੀਂ ਸੀ। ਵੇਖੋ, ਇਹ ਵੀਡੀਓ ਲਗਭਗ 3 ਮਹੀਨੇ ਪੁਰਾਣੀ ਆ ਤੇ ਮੇਰੀ ਜਿੱਤ ਦੀ ਵੀਡੀਓ ਆ ਤੇ ਤੁਸੀਂ ਵੇਖ ਸਕਦੇ ਜੇ ਮੇਰੇ ਗੱਲ ਦੇ ਵਿੱਚ ਹਾਰ ਪਾਏ ਆ ਲੋਕਾਂ ਨੇ ਤੇ ਮੈਂ ਜਿਹੜੇ ਮੇਰੇ ਪ੍ਰਸ਼ੰਸਕ ਆ ਜਿਹੜੇ ਮੇਰੇ ਵੋਟਰ ਸਪੋਰਟਰ ਆ ਮੈਂ ਰੋਡ ਤੋਂ ਜਾਂਦਾ ਪਿਆ ਉਹਨਾਂ ਨਾਲ ਵੇਖ ਵੀ ਰਿਹਾ ਤੇ ਉਹਨਾਂ ਨੂੰ ਐਂ ਹੱਥ ਵੀ ਲਾ ਰਿਹਾ ਤੇ ਵੇਖੋ ਇਹ ਨਵੀਂ ਵੀਡੀਓ ਕਿੱਥੋਂ ਆ ਸਕਦੀ ਜਿਹਦੇ 'ਚ ਮੇਰੇ ਗਲੇ 'ਚ ਹਾਰ ਪਏ ਆ। ਇਹ ਪੁਰਾਣੀ ਵੀਡੀਓ, ਅੱਜ ਤੋਂ 3 ਮਹੀਨੇ ਪੁਰਾਣੀ ਵੀਡੀਓ ਤੇ ਕਿਉਂ ਵਾਇਰਲ ਕੀਤੀ ਗਈ ਆ ਵਿਰੋਧੀਆਂ ਵੱਲੋਂ? ਸਾਡੇ ਮਾਣਯੋਗ ਮੁੱਖ ਮੰਤਰੀ ਜਿਨ੍ਹਾਂ ਦੀ ਹਰਮਨ ਪਿਆਰਤਾ ਵੱਧ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਅੱਜ ਦਿੱਲੀ ਨੂੰ ਚੱਲਣ ਵਾਲੀਆਂ ਵੋਲਵੋ ਬੱਸਾਂ ਦਾ ਅੱਜ ਐਲਾਨ ਕੀਤਾ ਤੇ ਜਦੋਂ ਵੋਲਵੋ ਬੱਸਾਂ ਦੇ ਚੱਲਣ ਦਾ ਦਿੱਲੀ ਏਅਰਪੋਰਟ ਤੇ ਐਲਾਨ ਕੀਤਾ ਉਹਦੇ ਥੋੜੇ ਚਿਰ ਬਾਅਦ ਹੀ ਇਹਨਾਂ ਸਾਡੇ ਵਿਰੋਧੀਆਂ ਨੇ, ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਨੇ ਚੈਨਲਾਂ ਤੇ ਦੇ ਕੇ ਵੀਡੀਓ ਤੇ 3 ਮਹੀਨੇ ਪੁਰਾਣੀ ਵੀਡੀਓ ਜਿਹੜੀ ਵਾਇਰਲ ਕਰਨੀ ਸ਼ੁਰੂ ਕਰ ਦਿੱਤੀ ਤੇ ਇਹ ਸਰਾਸਰ ਮੇਰੇ ਸਿਆਸੀ ਅਕਸ ਨੂੰ, ਜਿਹੜਾ ਮੇਰਾ ਸਾਫ ਸਿਆਸੀ ਅਕਸ ਆ ਉਹਨੂੰ ਗੰਦਲਾ ਕਰ ਲਈ ਇਹਨਾਂ ਲੋਕੋਜੀਆਂ ਸਾਜ਼ਿਸ਼ਾਂ ਨੇ। ਕੋਈ ਆਮ ਬੰਦਾ ਵੀ ਆ ਜੇ ਤਾਂ ਮੇਰਾ ਖਿਆਲ ਮੁੱਖ ਮੰਤਰੀ ਦਾ ਫਰਜ਼ ਬਣਦਾ ਕੋਈ ਉਹਨੂੰ 5 ਮਿੰਟ ਸਮਾਂ ਕੱਢ ਕੇ ਮਿਲਣ ਦਾ। ਪਰ ਜੋ ਤੋਹੀਨ ਕੀਤੀ ਗਈ, ਜੋ ਇਨਸਲਟ ਕੀਤੀ, ਚੁਣੇ ਹੋਏ ਲੋਕਾਂ ਦੀ ਟੈਲੀਫੋਨ ਰਖਾ ਲਏ, ਚੈਕਿੰਗ ਕੀਤੀ, 1.5 ਘੰਟਾ ਕਮਰੇ 'ਚ ਬਿਠਾਉਣ ਦੇ ਬਾਅਦ ਇਹ ਕਹਿ ਦਿੱਤਾ ਗਿਆ ਕਿ ਇਹ ਮੁੱਖ ਮੰਤਰੀ ਅੱਜ ਨਹੀਂ ਮਿਲਣਗੇ, ਇਹ ਬੇਹੱਦ ਮਾੜੀ ਗੱਲ। ਔਰ ਇਸ ਤੋਂ ਵੀ ਮਾੜੀ ਗੱਲ ਕਿ ਆਰੋਪ ਲਾ ਦਿੱਤਾ ਗਿਆ ਕਿ ਇਹ ਤਾਂ ਦੋਸ਼ੀਆਂ ਨੂੰ ਬਚਾਉਣ ਵਾਸਤੇ ਆਈ ਸੀ, ਹਾਲਾਂਕਿ ਸਾਨੂੰ ਮਿਲੇ ਹੀ ਨਹੀਂ, ਸਾਡੀ ਗੱਲ ਹੀ ਨਹੀਂ ਹੋਈ, ਤਾਂ ਫਿਰ ਕਿਹੜੇ ਦੋਸ਼ੀ ਨੂੰ ਅਸੀਂ ਬਚਾਉਣਾ ਸੀਗਾ? ਚੀਮਾ ਸਾਹਿਬ ਕਹਿ ਰਹੇ ਕਿ ਨਹੀਂ ਇਹ ਮਿਲ ਕੇ ਗਏ ਆ, ਉਹ ਚੀਮਾ ਸਾਹਿਬ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਕਿਉਂ ਕਹਿ ਗਏ ਗੱਲ ਮਿਲ ਕੇ ਗਏ। ਸੋ ਮੈਂ ਇਹ ਸਮਝਦਾ, ਉਸ ਤੋਂ ਬਾਅਦ ਸਾਡੇ 'ਤੇ ਪਰਚਾ ਦਰਜ ਕਰਵਾ ਦਿੱਤਾ ਗਿਆ। ਕੱਲ੍ਹ ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਚੰਗਾ ਕੁਵਾਤਾ। ਅੰਦਰ ਬੈਠੇ ਲੋਕ ਅਸੀਂ ਇਹ ਗੱਲਾਂ ਕਰਦੇ ਸੀ, ਮੁੰਡੇ ਦੀ ਗੱਲ ਨਹੀਂ ਕਰਦਾ, ਸੁਖਬੀਰ ਸਿੰਘ ਬਾਦਲ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਜੋ ਸੁਖਬੀਰ ਸਿੰਘ ਬਾਦਲ ਦੇ ਕਾਰਨਾਮੇ ਹੈ ਉਹਦੇ ਨਾਲ ਤਾਂ ਅੱਖ ਮਿਲਾਉਣ ਨੂੰ ਜੀ ਨਹੀਂ ਕਰਦਾ। ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮੈਨੂੰ ਯਾਦ ਹੈ ਕਿ ਅਸੀਂ ਜਦੋਂ ਧਰਨਾ ਲਾਇਆ ਤਾਂ ਉਹਨਾਂ ਨੇ ਕਿਹਾ ਬੁਲਾਓ ਜੀ ਉਹਨਾਂ ਨੂੰ ਅੰਦਰ ਲੈ ਕੇ ਆਓ। ਅਸੀਂ ਕਿਹਾ ਅਸੀਂ ਅੰਦਰ ਨਹੀਂ ਆਉਂਦੇ। ਉਹ ਕਹਿੰਦੇ ਫਿਰ ਕੀ ਚਾਹੁੰਦੇ? ਅਸੀਂ ਕਿਹਾ ਮੁੱਖ ਮੰਤਰੀ ਇੱਥੇ ਆਵੇ। ਮੁੱਖ ਮੰਤਰੀ ਉੱਥੇ ਆ ਗਿਆ ਗੇਟ 'ਤੇ, ਤੁਸੀਂ ਦੇਖਿਆ ਹੋਣਾ। ਔਰ ਮੇਰਾ ਖਿਆਲ ਕਾਂਗਰਸ ਦਾ ਰਾਜ ਵੀ ਰਿਹਾ, ਅਕਾਲੀਆਂ ਦਾ ਰਾਜ ਵੀ ਰਿਹਾ, ਕਦੇ ਕਿਸੇ ਮੁੱਖ ਮੰਤਰੀ ਨੇ ਨਿੱਜੀ ਕੰਪਲੇਂਟ ਨਹੀਂ ਭੇਜੀ, ਸਾਡੇ ਖਿਲਾਫ਼ ਕੰਪਲੇਂਟ ਭੇਜ ਕੇ ਸਾਡੇ 'ਤੇ ਮੁਕੱਦਮਾ ਦਰਜ ਕਰਾਇਆ ਗਿਆ। ਔਰ 2 ਔਰਤਾਂ 'ਤੇ ਮੁਕੱਦਮਾ ਹੋਇਆ, ਇੱਕ ਤਾਂ ਉਹਨਾਂ 'ਚੋਂ ਵਿਧਵਾ ਸੀ, ਸਾਡੇ ਮੁਕੇਰੀਆਂ ਦੀ ਸਾਬਕਾ MLA,
ਸੋ ਇਹ ਨਵੇਂ ਰੀਤੀ ਰਿਵਾਜ ਪਾਏ ਜਾ ਰਹੇ ਨੇ ਪਾਰਟੀ ਦੇ ਅੰਦਰ ਜਿਹੜੇ ਕਿ ਬੇਹੱਦ ਮਾੜੇ ਨੇ। ਅੱਜ ਵੀ ਕਾਨੂੰਨ ਵਿਵਸਥਾ ਦੇ ਹਾਲਾਤ ਇਹ, ਅੱਜ ਬਟਾਲੇ ਕਿਸੇ ਪੁਲਿਸ 'ਤੇ ਗੋਲੀ ਚਲਾਤੀ, ਡੇਰਾ ਬੱਸੀ ਇੱਕ ਵਿਅਕਤੀ ਦਾ, ਨੌਜਵਾਨ ਦਾ ਕਤਲ ਕਰਕੇ ਲੁਟੇਰੇ ਉਹਦੇ ਤੋਂ ਰਾਸ਼ੀ ਲੁੱਟ ਕੇ ਲੈ ਗਏ ਨੇ। ਪੰਜਾਬ ਦੇ ਲੋਕ ਦੁਬਧਾ ਦੇ ਵਿੱਚ। ਪੰਜਾਬ ਪੁਲਿਸ ਮੇ ਹਮ ਲੋਗ ਨੇ ਗੈਂਗਸਟਰ ਦੇ ਖਿਲਾਫ ਕਾਫੀ ਸਟੇਟ ਲੈਵਲ ਪੇ ਹਮ ਲੋਗ ਨੇ ਮੁਹਿੰਮ ਚਲਾਈ ਹੋਈ ਹੈ, ਔਰ ਇਸਮੇ ਜਿਤਨੇ ਵੀ ਗੈਂਗਸਟਰਸ, ਗੈਂਗਸਟਰਸ ਕੇ ਐਸੋਸੀਏਟਸ, ਉਨਕੇ ਫਰਦਰ ਐਸੋਸੀਏਟਸ, ਉਨ ਸਭ ਪੇ ਹਮ ਲੋਗ ਕਾਮ ਕਰ ਰਹੇ ਹੈ। ਕਈ ਥਾਂ ਪੇ ਹਮ ਲੋਗ ਨੇ ਅਰੈਸਟ ਕੀਏ ਹੈ। ਪਿੱਛੇ ਆਪਨੇ ਦੇਖਾ ਹੋਗਾ ਫਰੀਦਕੋਟ, ਮੋਗਾ ਔਰ ਬਠਿੰਡਾ ਰੇਂਜ ਮੇ ਵੀ, ਔਰ ਬਾਕੀ ਹਮਾਰੇ ਯੂਨਿਟਸ ਜੋ ਹੈ ਕਾਮ ਹੁਆ ਹੈ। इसी में आज हमारे श्री मुक्तसर साहब में भी लगातार हम लोगों ने गैंगस्टर्स के जो फर्दर एसोसिएट्स थे उनको हम लोग धरपकड़ किए हैं। आज उसी मुहिम में एक गुरदीप सिंह उर्फ गीता करके पकड़ में आया है। गीता जो है बेसिकली अभी तक की जो पूछताछ में आया है कि आम सप्लायर टाइप का है, ये लोग असला मंगाते थे और जो जेल में बंद गैंगस्टर्स हैं उनके साथ ये टच में थे, फ़ोन पर जैसे बता रहे हैं ये, और उसके साथ उनके टच में, उनके इशारे पे, उनके कहने पे ये आगे सप्लाई करते थे। पिस्टल है, अच्छी खासी क्वालिटी का पिस्टल भी उसे बता रहे हैं कि बाहर किस किसी स्टेट से लेके आए थे। तो अभी जो कुछ वारदातें हुई हैं उस पर भी हम लोग इस पर काम कर रहे हैं कि इस पर क्या इसका इन्वॉल्वमेंट है, और इसकी जो हम लोग टेक्निकल फॉरेंसिक्स में हम लोग अभी काम कर रहे हैं, इस पर कई सारी चीज़ें निकल के आ रही हैं। इसके और लोगों के साथ संपर्क थे, कुछ गैंग बठिंडा के और वहाँ पे थे उनके साथ भी टच में आया है, उसके हम लोग को डिटेल्स आई हैं, तो इसकी पूछताछ चल रही है। और इस पर पहले भी मुकदमे रहे हैं जी, 307 वगैरह के। रिकवरी हमारी अभी 3 पिस्टल हुई हैं और हमें उम्मीद है कि और भी इसके इसके बताने जो उसे पूछताछ बता रहे हैं, हमें और पिस्टल्स भी रिकवर होंगी। देखिए, ये जो अभी तक की पूछताछ में है, गोल्डी बरार का बेसिकली लिंक में था, उसके इशारे पे ये बेसिकली ये जहाँ जहाँ वो बताते थे तो वहाँ पे असला प्रोवाइड पहुँचाना, उनसे लेना, ये चीज़ें बता रहा है। तो कहाँ इसने पहले किया है वो भी हम लोग अभी डिटेल्स निकाल रहे हैं कि इसने पहले किन किन जगह पर इसने सप्लाई किया, किन को सप्लाई किया, और वो असला क्या किसी वारदात में इस्तेमाल हुए हैं, वो सारी पूछताछ अभी चल रही है। इंसान जो दिल्ली में हुआ उसका असर पंजाब पर हुआ, अब दिल्ली और पंजाब में जो होगा उसका असर पूरे देश पर होगा। दही जिन्ना मर्जी जमाना होवे, भावे रिड़कना भर के जमाना होवे, पर जागदा तो एक चमचे चाहिए होंदा है। दिल्ली ने एक चम्मच जाग दिया, पंजाब में ईमानदारी का दही जमा लिया, अब दिल्ली और पंजाब दो चम्मच आपको देंगे, हिमाचल में भी ईमानदारी का दही जमाओ, ईमानदारी का। आप हर रोज अखबार में पढ़ते होंगे, अब तो लोग, पंजाब के लोग जो हैं वो मतलब सुबह दोपहर शाम वेट करते रहते हैं कि अब सरकार का कौन सा फैसला आएगा जो हमारे पक्ष में होगा। 75 साल लेट हो चुके हैं, जैसा कि प्रदेश अध्यक्ष जी बोल रहे थे, पांच साल। अंग्रेजों ने हमें 200 साल इकट्ठी गुलामी दी और बीजेपी और कांग्रेस वालों ने हमें 5-5 की किश्तों में दी, यही फर्क है बस। 5 तू, 5 मैं आ गया, मैं तुझे कुछ नहीं कहूंगा, तू आ गया तू मुझे कुछ मत कहना। जनता क्या, जनता का क्या है, इनके पास कोई रास्ता ही नहीं है, आपका कोई कसूर नहीं है इसमें, आपके पास रास्ता नहीं था। पहले को पहले से तंग आके दूसरे के पास, दूसरे से पहले से ज्यादा तंग आके फिर पहले के पास, शायद ये ठीक हो गया होगा 5 साल में, नहीं ठीक हुए होंगे। ऐसे पंजाब में था 5 साल। इस बार लोगों ने कहा तुम सब लोग जाओ, हमें कुछ नया तजर्बा करने दो। आपको हैरानी होगी, सुनकर हैरानी होगी,
कि 25, 26, 27, 28, 29, 30, 31, 32, 33, 34, 35 साल की उम्र के हमारे पास 70 से ज्यादा एमएलए हैं। आम घरों के लड़के लड़कियां, जिसने मुख्यमंत्री चन्नी को हराया वो मोबाइल रिपेयर शॉप पे काम करता है, आज भी उसकी मां सरकारी स्कूल में सफाई कर्मचारी है, जिसने मुख्यमंत्री को हराया। ये सिर्फ आम आदमी पार्टी कर सकती है, बाकियों में तो बारी नहीं आएगी। उनके यहां तो बेटा, भतीजा, साले, जीजे, पता नहीं कितने कितने तक चले जाते हैं, उधर नहीं बारी आएगी। आम घरों के, आम घरां दे लोग, मुंडे कुड़ियां नू आम आदमी पार्टी मौका। मैं कौन हूं कलाकार? चलो ठीक है, बहुत सारे मेथों भी बहुत फेमस कलाकार ने, पर मुख्यमंत्री सोचे नहीं सी कदे। ना मेरा कोई दादा, ना मेरा कोई चाचा कोई राजनीति च, मेरे डैडी टीचर सी, साइंस मास्टर सी, बद तो बदो मैनू साइंस मास्टर बना लेंदे, जा मैनू बीकॉम, मैं बीकॉम करता सी, मैनू मैनू किसी बैंक बुंक च ला लेंदे, ये तो बात नहीं। इन्हां दे धीआं पुत ही क्यों राज करन बई, तुसीं क्यों ना राज करो? हजे तक मतलब 52-53 साल उम्र होगी होनी राहुल गांधी दी, हजे तक भी यूथ का नेता है वो। हमारे बाप 50 क्रॉस कर जाएं उनको बोलते हैं बुजुर्ग। ये 53 साल के भी यूथ के नेता, क्या बात जी? क्या जवानी सिर्फ अखिलेश यादव पर ही आई? क्या जवानी सिर्फ राहुल गांधी पर ही आई? क्या जवानी सिर्फ मजीठिया पर ही आई? हम पर कोई जवानी नहीं आई, हमें भी जवान समझो। अब लोगों ने बताया कि क्या हाल होता है। आपके यहां गवर्नमेंट की फाइल है, गवर्नमेंट का रूल है, 37 साल के बाद एक दिन भी आप ऊपर होगी उम्र तो आप किसी भी सरकारी नौकरी के लिए ओवर एज हो जाते हो। और हमारे यहां 94 साल के प्रकाश सिंह बादल इलेक्शन लड़ते हैं, वो क्यों नहीं ओवर एज होते? ठेका ले रखा है क्या? पिप्पल दिया पत्तिया वे कादी खड़ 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 लाई है, पत चढ़ गए पुराने रुत नवियां दी आई है। और सब तो बड़ी गल यह है कि रुत साडी आई है, असी उन्हां नूं जिताउंदे रहे, वह जितते रहे, असी हारते रहे, असी आप हार जांदे सी, जिन्हों असी हरा दिंदे उन्हों राजसभा भेज दिंदे, चल तू राजसभा इधर दी। लोग कहिंदे कल तां हराया सी, इहदियां काहदियां वधाइयां, कहिंदे राजसभा च भेजता जी, हद है यार। पब्लिक दे मैंडेट दा तां तुसीं, आम आदमी पार्टी ने 7 पंजाब चो 7 राजसभा के मैंबर भेजे ने, पहली बार होया कि एको पार्टी के 7 ने, और 7 चो कोई भी इलेक्शन हारिया नहीं होया। स्पेशलिस्ट ने भज्जी हरभजन क्रिकेट वाला साडा एंटी संत बाबा बलवीर सिंह सीचेवाल वातावरण प्रेमी साडा एमपी, विक्रम सानी पद्मश्री साडा एमपी, संदीप पाठक साडा एमपी, उत्थे वो बंदे भेजो जेडे कुछ गल्लां कर सकन, उत्थे हारिया होया नूं ना भेजो जेडे लोगों ने रिजेक्ट करते। सो अज आउंदे होए सीएम साहब जदों बैठे सी मेरे नाल असी दोनों, तो मैं कहा जी 2 मिनटा च उतर जाएंगे, हमीरपुर आ गया। मैनू कहंदे तुझे ऊपर से कैसे पता चल जाता है कि हमीरपुर आ गया? मैंने कहा ये देखो सर वो पुल आ गया ना, वो सड़क का पुल आ गया,
ये यहाँ से यू टर्न बजता है सर, मैं यहाँ शो करने आता था सर तो मुझे पुल याद है, मुझे सड़कें याद हैं, मुझे खड्डे याद हैं। इसलिए आप नवी सड़क बनावांगे, नवे पुल बनावांगे, एजुकेशन।